असलामुअलैकुम दोस्तों, मैं असलम खान ਤੇ ਤੁਸੀਂ ਦੇਖ ਰਹੇ ਹੋ ਸੋਹਣਾ ਪੰਜਾਬ YouTube ਚੈਨਲ। ਦੋਸਤੋ ਮੈਂ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ MF 375 ਟਰੈਕਟਰ 2012 ਮਾਡਲ। ਹੁੱਕ ਬੰਪਰ ਤੇ ਛਾਤੇ ਦੇ ਨਾਲ ਹੈ ਜੀ, ਤੇ ਨੰਬਰ ਇਹਨੂੰ ਲੱਗਿਆ ਹੋਇਆ ਹੈ। ਤੇ ਮਾਲਕ ਜਿਹੜੀ ਡਿਮਾਂਡ ਕਰਦੇ ਨੇ ਜੀ 9.5 ਲੱਖ ਰੁਪਏ ਦੀ ਡਿਮਾਂਡ ਹੈ। ਤੇ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਇਹਦੇ ਤੇ ਰਾਬਤਾ ਕਰਕੇ ਮਜ਼ੀਦ ਡਿਸਕਸ ਕਰ ਸਕਦੇ ਹੋ। ਤੇ ਮਾਲਕਾਂ ਦਾ ਕਹਿਣਾ ਜੀ ਟੋਟਲ ਜੈਨੂਅਨ ਹੈ, ਸਿਰਫ ਰਿੰਗ ਤੇ ਪਿਸਟਨ ਇਹਦਾ ਹੋਇਆ ਹੈ, ਬਾਕੀ ਹੋਰ ਕੋਈ ਚਾਬੀ ਵੀ ਕਿਤੇ ਨਹੀਂ ਲੱਗੀ ਹੋਈ। ਤੇ ਬੜਾ ਸੋਹਣਾ ਟਰੈਕਟਰ ਹੈ ਜੀ, ਸਾफ़ ਸੁਥਰਾ ਹੈ, ਰੰਗ ਦਾ ਵੀ ਸਾਫ਼ ਹੈ। ਵੈਸੇ ਮਿੱਟੀ ਕੱਟੇ ਵਾਲੀ ਤਸਵੀਰਾਂ ਉਹਨਾਂ ਨੇ ਮੈਨੂੰ ਭੇਜੀਆਂ ਨੇ ਤੇ ਮੈਂ ਲਾਉਣ ਲੱਗਾ। ਤੇ ਮਜ਼ੀਦ ਤੁਸੀਂ ਰਾਬਤਾ ਕਰਕੇ ਕਰ ਸਕਦੇ ਹੋ ਫਾਈਨਲ ਜੋ ਵੀ ਹੋਏ। ਤੇ ਮੇਰੀ ਵੀਡੀਓ ਕੈਸੀ ਲੱਗੀ ਜ਼ਰੂਰ ਦੱਸਿਆ ਜੀ ਕਮੈਂਟਸ ਬਾਕਸ 'ਚ। ਤੇ ਨਾਲ ਹੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਥੈਂਕ ਯੂ, ਅੱਲਾ ਹਾਫਿਜ਼।